Hello everybody, myself Assistant Professor Harpreet Kaur from Krishna College of Higher Education, Ralli Bullada. Now I am going to discuss with you about the computer networks. First of all, I'll tell you about the introduction to computer network, advantages and disadvantages of the computer network. I'll tell you about the network. Network consists of two or more computers that are linked in order to share resources, or you can say a computer network is a system in which multiple computers are connected to each other to share information and resources. ਜਦੋਂ ਅਸੀਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਸ ਨੂੰ ਇੱਕ ਦੂਜੇ ਨਾਲ ਕਨੈਕਟ ਕਰਦੇ ਹਾਂ ਤਾਂ ਕਿ ਉਹ ਸਿਸਟਮਸ ਇੱਕ ਦੂਜੇ ਨਾਲ ਸਾਰਾ ਡਾਟਾ ਸ਼ੇਅਰ ਕਰ ਸਕਣ, ਸਾਰੇ ਰਿਸੋਰਸਿਸ ਸ਼ੇਅਰ ਕਰ ਸਕਣ, ਉਸ ਨੂੰ ਕੰਪਿਊਟਰ ਨੈਟਵਰਕ ਕਿਹਾ ਜਾਂਦਾ ਹੈ। ਫॉर ਐਗਜ਼ਾਮਪਲ, ਅਗਰ ਅਸੀਂ ਕਿਸੇ ਵੀ ਕੰਪਿਊਟਰ ਲੈਬ ਦੇ ਵਿੱਚ ਸਾਰੇ ਸਿਸਟਮਸ ਨੂੰ ਇੱਕ ਦੂਜੇ ਨਾਲ ਕਨੈਕਟ ਕੀਤਾ ਹੋਇਆ ਹੈ ਤਾਂ ਅਸੀਂ ਈਜ਼ਲੀ ਇੱਕ ਪੀਸੀ ਤੋਂ ਦੂਜੇ ਪੀਸੀ ਦੇ ਵਿੱਚ ਸਾਰਾ ਡਾਟਾ, ਸਾਰੀ ਇਨਫੋਰਮੇਸ਼ਨ, ਸਾਰੇ ਰਿਸੋਰਸਿਸ ਅਸੀਂ ਸ਼ੇਅਰ ਕਰ ਸਕਦੇ ਹਾਂ। ਸੋ ਹੁਣ ਆਪਾਂ ਗੱਲ ਕਰਾਂਗੇ ਕੰਪਿਊਟਰ ਨੈਟਵਰਕ ਦੀਆਂ ਵਿਸ਼ੇਸ਼ਤਾਵਾਂ ਦੀ। ਸਭ ਤੋਂ ਪਹਿਲੀ ਵਿਸ਼ੇਸ਼ਤਾ ਹੈ ਜੀ ਰਿਸੋਰਸ ਸ਼ੇਅਰਿੰਗ। ਅਸੀਂ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਦੇ ਵਿੱਚ ਸਾਰੇ ਰਿਸੋਰਸਿਸ ਜਿੰਨੇ ਵੀ ਸਾਡੇ ਕੋਲ ਸਾਧਨ ਹੈਗੇ ਨੇ ਅਸੀਂ ਉਹਨਾਂ ਨੂੰ ਈਜ਼ਲੀ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਦੇ ਵਿੱਚ ਸ਼ੇਅਰ ਕਰ ਸਕਦੇ ਹਾਂ। ਅਗਰ ਅਸੀਂ ਕੋਈ ਵੀ ਇੱਕ ਫਾਈਲ ਕਿਸੇ ਇੱਕ ਕੰਪਿਊਟਰ ਦੇ ਵਿੱਚ ਬਣਾਈ ਹੋਈ ਹੈ ਅਤੇ ਅਸੀਂ ਉਸ ਫਾਈਲ ਨੂੰ ਕਿਸੇ ਦੂਜੇ ਕੰਪਿਊਟਰ ਦੇ ਵਿੱਚੋਂ ਐਕਸੈਸ ਕਰਨਾ ਚਾਹੁੰਦੇ ਹਾਂ, ਦੇਖਣਾ ਚਾਹੁੰਦੇ ਹਾਂ ਤਾਂ ਅਸੀਂ ਈਜ਼ਲੀ ਦੂਜੇ ਕੰਪਿਊਟਰ ਦੇ ਵਿੱਚੋਂ ਉਸ ਫਾਈਲ ਨੂੰ ਐਕਸੈਸ ਕਰ ਸਕਦੇ ਹਾਂ। ਕੰਪਿਊਟਰ ਨੈਟਵਰਕ ਦੀ ਮਦਦ ਦੇ ਨਾਲ ਅਸੀਂ ਕੋਸਟਲੀ ਡਿਵਾਈਸਿਸ ਜਿਵੇਂ ਕਿ ਪ੍ਰਿੰਟਰ ਹੈ, ਸਕੈਨਰ ਹੈ, ਇਹਨਾਂ ਕੋਸਟਲੀ ਡਿਵਾਈਸਿਸ ਨੂੰ ਵੀ ਅਸੀਂ ਸ਼ੇਅਰ ਕਰ ਸਕਦੇ ਹਾਂ। ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਕੰਪਿਊਟਰ ਨੈਟਵਰਕ ਦੀਆਂ ਐਡਵਾਂਟੇਜਿਸ ਦੀ, ਵਿਸ਼ੇਸ਼ਤਾਵਾਂ ਦੀ। ਸੋ ਕੰਪਿਊਟਰ ਨੈਟਵਰਕ ਦੇ ਵਿੱਚ ਮਲਟੀਪਲ ਕੰਪਿਊਟਰਸ ਜੁੜੇ ਹੁੰਦੇ ਨੇ, ਇਸ ਕਰਕੇ ਆਪਾਂ ਕੋਈ ਵੀ ਇਨਫੋਰਮੇਸ਼ਨ, ਕੋਈ ਵੀ ਡਾਟਾ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਦੇ ਵਿੱਚ ਸੈਂਡ ਕਰ ਸਕਦੇ ਹਾਂ ਅਤੇ ਕਿਸੇ ਦੂਜੇ ਕੰਪਿਊਟਰ ਤੋਂ ਡਾਟਾ ਰਿਸੀਵ ਵੀ ਈਜ਼ਲੀ ਕਰ ਸਕਦੇ ਹਾਂ। ਅਸੀਂ ਜਿੰਨੇ ਵੀ ਕੋਸਟਲੀ ਡਿਵਾਈਸਿਸ ਨੇ ਜਿਵੇਂ ਕਿ ਪ੍ਰਿੰਟਰ ਹੈ, ਸਕੈਨਰ ਹੈ, ਇਹਨਾਂ ਨੂੰ ਸ਼ੇਅਰ ਕਰ ਸਕਦੇ ਹਾਂ। ਅਤੇ ਮੈਂ ਇੱਕ ਐਗਜ਼ਾਮਪਲ ਦੇਣ ਲੱਗੀ ਹਾਂ, ਜਿਵੇਂ ਕਿ ਸਪੋਜ਼ ਕਰੋ ਆਪਣੇ ਕੋਲ 50 ਕੰਪਿਊਟਰਸ ਨੇ ਅਤੇ ਅਸੀਂ ਉਹਨਾਂ ਕੰਪਿਊਟਰਸ ਨੂੰ ਨੈਟਵਰਕਿੰਗ ਦੀ ਮਦਦ ਦੇ ਨਾਲ ਜੋੜਿਆ ਹੋਇਆ ਹੈ ਅਤੇ ਸਾਡੇ ਕੋਲ ਸਿਰਫ ਇੱਕ ਪ੍ਰਿੰਟਰ ਹੈ ਜੋ ਕਿ ਮੇਨ ਸਿਸਟਮ ਨਾਲ ਕਨੈਕਟ ਕੀਤਾ ਹੋਇਆ ਹੈ ਅਤੇ ਅਸੀਂ ਉਸ ਇੱਕ ਪ੍ਰਿੰਟਰ ਦੇ ਥਰੂ ਕਿਸੇ ਵੀ ਕੰਪਿਊਟਰ ਤੋਂ ਅਗਰ ਪ੍ਰਿੰਟ ਆਊਟ ਦੀ ਕਮਾਂਡ ਦੇਵਾਂਗੇ ਤਾਂ ਅਸੀਂ ਜੋ ਵੀ ਪ੍ਰਿੰਟ ਆਊਟ ਵਾਲਾ ਪੇਜ ਹੈ ਅਸੀਂ ਉਸ ਇੱਕ ਪ੍ਰਿੰਟਰ ਤੋਂ ਹੀ ਪ੍ਰਾਪਤ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕੰਪਿਊਟਰ ਨੈਟਵਰਕਿੰਗ ਦੀ ਮਦਦ ਦੇ ਨਾਲ ਅਸੀਂ ਬਹੁਤ ਹੀ ਫਾਸਟ ਸਪੀਡ ਦੇ ਉੱਤੇ ਸਾਰਾ ਡਾਟਾ, ਸਾਰੀ ਇਨਫੋਰਮੇਸ਼ਨ ਇੱਕ ਦੂਜੇ ਦੇ ਨਾਲ ਸ਼ੇਅਰ ਕਰ ਸਕਦੇ ਹਾਂ। ਇਹ ਜਿਹੜਾ ਮੀਡੀਅਮ ਹੈਗਾ ਬੱਚੇ, ਇਹ ਬਹੁਤ ਹੀ ਘੱਟ ਐਕਸਪੈਂਸਿਵ ਹੈ, ਮਤਲਬ ਬਹੁਤ ਘੱਟ ਮਨੀ ਦੀ ਲੋੜ ਹੁੰਦੀ ਹੈ ਆਪਾਂ ਨੂੰ ਨੈਟਵਰਕਿੰਗ ਕਰਨ ਦੇ ਲਈ। ਅਸੀਂ ਈਜ਼ਲੀ ਨੈਟਵਰਕਿੰਗ ਕਰ ਸਕਦੇ ਹੈਗੇ ਹਾਂ। ਸਾਡੇ ਕੋਲ ਕੁਝ ਕੇਬਲਸ ਦੀ ਲੋੜ ਹੁੰਦੀ ਹੈ, ਕੁਛ ਨੈਟਵਰਕਿੰਗ ਡਿਵਾਈਸਿਸ ਦੀ ਲੋੜ ਹੁੰਦੀ ਹੈ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਕੰਪਿਊਟਰ ਨੈਟਵਰਕਿੰਗ ਜੋ ਹੈ ਕਰ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕੰਪਿਊਟਰ ਨੈਟਵਰਕ ਦੀ ਡਿਸਐਡਵਾਂਟੇਜਿਸ ਦੀ। ਬੱਚੇ ਅਗਰ ਕਿਸੇ ਚੀਜ਼ ਦੀਆਂ ਵੀ ਐਡਵਾਂਟੇਜਿਸ ਹੁੰਦੀਆਂ ਨੇ ਤਾਂ ਡਿਸਐਡਵਾਂਟੇਜਿਸ ਵੀ ਨਾਲ ਹੁੰਦੀਆਂ ਨੇ। ਸੋ ਇਹਦੀ ਵੱਡੀ ਡਿਸਐਡਵਾਂਟੇਜ ਕੀ ਹੈਗੀ ਹੈ? ਹੈਕਰਸ ਕੀ ਕਰਦੇ ਨੇ? ਤੁਹਾਡੇ ਡਾਟਾ ਨੂੰ ਹੈਕ ਕਰ ਲੈਂਦੇ ਨੇ, ਚੋਰੀ ਕਰ ਲੈਂਦੇ ਨੇ। ਜਦੋਂ ਨੈਟਵਰਕਿੰਗ ਹੋਏਗੀ, ਸਾਰੇ ਸਿਸਟਮਸ ਇੱਕ ਦੂਜੇ ਨਾਲ ਕਨੈਕਟ ਹੋਏ ਹੋਣਗੇ ਤਾਂ ਕੋਈ ਵੀ ਹੈਕਰ ਕਿਸੇ ਵੀ ਸਿਸਟਮ ਦੇ ਵਿੱਚੋਂ ਕੋਈ ਵੀ ਡਾਟਾ ਹੈਕ ਕਰ ਸਕਦਾ ਹੈ, ਫਾਈਲ ਹੈਕ ਕਰ ਸਕਦਾ ਹੈ। ਇਹ ਇੱਕ ਵੱਡੀ ਡਿਸਐਡਵਾਂਟੇਜ ਹੈ। ਇਸ ਤੋਂ ਇਲਾਵਾ ਅਗਰ ਨੈਟਵਰਕ ਹੀ ਬ੍ਰੇਕ ਡਾਊਨ ਹੋ ਜਾਂਦਾ ਹੈਗਾ ਤਾਂ ਇਹ ਵੀ ਬਹੁਤ ਹੀ ਵੱਡੀ ਪ੍ਰੋਬਲਮ ਕ੍ਰੀਏਟ ਹੋ ਜਾਏਗੀ, ਕਿਉਂਕਿ ਆਪਾਂ ਸਾਰਾ ਡਾਟਾ, ਸਾਰੀਆਂ ਫਾਈਲਸ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰ ਪਾਵਾਂਗੇ, ਕਿਉਂਕਿ ਅਗਰ ਨੈਟਵਰਕ ਬ੍ਰੇਕ ਹੋ ਗਿਆ ਤਾਂ ਸਾਰੀ ਕਨੈਕਟੀਵਿਟੀ ਡਿਸਕਨੈਕਟ ਹੋ ਜਾਏਗੀ ਤਾਂ ਅਸੀਂ ਕੁਝ ਵੀ ਆਪਸ ਵਿੱਚ ਸ਼ੇਅਰ ਨਹੀਂ ਕਰ ਪਾਵਾਂਗੇ। ਅਗਰ ਆਪਣੇ ਕਿਸੇ ਵੀ ਸਿਸਟਮ ਦੇ ਵਿੱਚ ਵਾਇਰਸ ਆਉਂਦਾ ਜਾਂ ਕਿਸੇ ਫਾਈਲ ਦੇ ਵਿੱਚ ਵਾਇਰਸ ਆਉਂਦਾ ਹੈਗਾ ਤਾਂ ਉਹ ਦੂਜੀਆਂ ਫਾਈਲਸ ਨੂੰ ਵੀ ਕਰਪਟ ਕਰ ਸਕਦਾ ਹੈਗਾ। ਇਹ ਵੀ ਕੰਪਿਊਟਰ ਨੈਟਵਰਕ ਦੀ ਇੱਕ ਵੱਡੀ ਡਿਸਐਡਵਾਂਟੇਜ ਹੈ। ਜਿੰਨੇ ਵੀ ਨੈਟਵਰਕਿੰਗ ਡਿਵਾਈਸਿਸ ਹੁੰਦੇ ਨੇ ਉਹਨਾਂ ਦੇ ਵਿੱਚ ਕੁਝ ਨੈਟਵਰਕਿੰਗ ਡਿਵਾਈਸਿਸ ਹੈ ਜੋ ਕੋਸਟਲੀ ਹੈ। ਅਗਰ ਤੁਸੀਂ ਵੱਡੇ ਲੈਵਲ ਦੇ ਉੱਤੇ ਨੈਟਵਰਕਿੰਗ ਕਰਨੀ ਹੈ, ਕਿਸੇ ਵੱਡੀ ਆਰਗੇਨਾਈਜੇਸ਼ਨ ਦੇ ਵਿੱਚ ਨੈਟਵਰਕਿੰਗ ਕਰਨੀ ਹੈ, ਸੋ ਸਾਨੂੰ ਬਹੁਤ ਪ੍ਰੋਬਲਮ ਆ ਸਕਦੀ ਹੈਗੀ ਹੈ, ਕਿਉਂਕਿ ਨੈਟਵਰਕਿੰਗ ਡਿਵਾਈਸਿਸ ਜੋ ਹੈਗੇ ਨੇ ਉਹ ਕੋਸਟਲੀ ਹੁੰਦੇ ਨੇ, ਕੁਝ ਕੋਸਟਲੀ ਨਹੀਂ ਹੁੰਦੇ। ਵੱਡੀ ਆਰਗੇਨਾਈਜੇਸ਼ਨ ਦੇ ਵਿੱਚ ਸਾਨੂੰ ਜ਼ਿਆਦਾ ਨੈਟਵਰਕਿੰਗ ਡਿਵਾਈਸਿਸ ਦੀ ਲੋੜ ਪਏਗੀ, ਇਸ ਕਰਕੇ ਉੱਥੇ ਇਹ ਪ੍ਰੋਬਲਮ ਆ ਸਕਦੀ ਹੈਗੀ ਹੈ। ਇਸ ਤੋਂ ਇਲਾਵਾ ਅਗਰ ਕਿਸੇ ਬਿਗ ਆਰਗੇਨਾਈਜੇਸ਼ਨ ਦੇ ਵਿੱਚ ਨੈਟਵਰਕਿੰਗ ਕਰਨੀ ਹੈ ਤਾਂ ਸਾਡਾ ਬਹੁਤ ਸਾਰਾ ਟਾਈਮ ਅਤੇ ਸਾਡੀ ਬਹੁਤ ਸਾਰੀ ਮਨੀ ਹੈ ਜੋ ਉਹ ਸਪੈਂਡ ਹੋ ਸਕਦੀ ਹੈ। ਸੋ ਇਹ ਸੀਗੀਆਂ ਤੁਹਾਡੀਆਂ ਕੰਪਿਊਟਰ ਨੈਟਵਰਕ ਦੀਆਂ ਡਿਸਐਡਵਾਂਟੇਜਿਸ। ਥੈਂਕਸ ਫॉर ਵਾਚਿੰਗ ਦਿਸ ਵੀਡੀਓ। ਦਿਸ ਵੀਡੀਓ ਇਜ਼ ਕ੍ਰੀਏਟਡ ਬਾय Krishna College, Ralli।